ये मेरा 5 एकड़ का छपड़ा है, मेरे चो 200 क्वांटल मच्छी पैदा होगी। ठीक है जी, 200 क्वांटल आप किन्ने टाइम दी पैदा कर रहे हो? वो एक साल दी एस्टिमेट होंगी। ठीक है जी, कल्ली मच्छी दी कितनी आमदन चली जाती है? ये 20 लाख दे लगभग चली जाती है, खर्चा कट के फिल्म जाने में के। हाँ जी, वो बगैर मतलब खराब तो के मुर्गियां जी वो पली जाने में या बकरियां दी लाला। हाँ जी हाँ, बकरियां दी लाला या मतलब मुर्गियां का एक बहुत बढ़िया ऐसा आइटम था। ठीक है, ये लाल जुड़ा हुआ है ते बकरियां दे नाल ही समझ लगी है पलदियां रहने गी। ये मुर्गियां तो सानू आंडे ते मीट मिलता है, असीं 250 मुर्गी ये फार्म दे विच रखदे हां। की फायदे ने जां किन्ने तो शुरू कीता सीगा जी आपां स्टार्टिंग दे विच? की सी मैं सूरा दा 30 जानवरां तो स्टार्ट कीता सीगा। ठीक है जी, हुण मेरे कोल 80 जानवर सूरा दे हैगे। ठीक है जी, ते 150 बकरी हैगी। 150 बकरी? हां, पहला मेरे कोल कल्ला सूरा दी फार्म सीगा। अच्छा जी, फिर जदों डिमांड वधी ते उहदे नाल फिर असीं बकरी फार्म कर लिया दे नाल। हाँ जी, बकरी दे नाल बटेर फार्म दित्ते, इहदे विच देसी मुर्गी। ठीक है जी, इह साडे कोल 5 चीजां नेगियां। हाँ जी, बकरियां हो गईआं, सूर हो गए, हाँ जी, ते मुर्गे हो गए, ते मच्छी हो गई। ठीक है जी, ते अपना इह बटेर हो गए। ठीक है जी, दोस्तों सत श्री अकाल, मैं सरब संधू चैनल ट्रेंडिंग पेंड उत्ते तुहाडा सब दा स्वागत है। अज आपां पहुंचे होए आ इक अजिहे अनोखे फार्म ते जिथे सूर तो मच्छी पाली जाती है ते बकरियां तो मुर्गे मुर्गियां पाले जाते हैं। अज आपां तुहानू मिलावांगे फार्म दे ओनर मालक नाल हरभजन सिंह जी नाल, ते उन्हां नाल गलबात करांगे ते पुछांगे किन्ने तो शुरू किया, कित्थों शुरू किया, की स्टार्टिंग रही, किन्ना टाइम हो गया, ते जो इन्होंने एक सहायक धंधा अपनाया होया उहदे बारे आपां तुहानू गलबात करके दसांगे, ते होर भी बहुत सारी जानकारी है जो कि काम दीआं गल्लां तुहाडे सब दे आउण वालीआं वी नहीं ते फ्यूचर दे विच काम देण वालीआं गल्लां आपां गलबात करके पुछांगे। सत श्री अकाल जी हरभजन सिंह जी, तुहाडा मेरे फार्म ते आउण ते बहुत बहुत धन्नवाद। हाँ जी, ते मैनूं बहुत खुशी होई है वी तुहाडी टीम दा। हाँ जी, मैं बहुत धन्यवाद करदा मेरे फार्म ते आके। हाँ जी, तुसीं जानकारी लई। हाँ जी, ते हुण आपां तुहानूं फार्म दे बारे दस दें। ठीक है जी, चलो आपां बाकी गल्लबात करदे हां अंदर जाके, ते तुहानूं दिखाउणे आं गल्लबात अंदर हिसाब किताब है जी। हाँ जी दोस्तों, तुहानूं दिखावांगे अंदरों लोकेशन मुर्गियां ते सूर, बाकी अंकल जी नाल करते हैं गलबात। ये साडे कोले देसी मुर्गियां रखियां होईयां फार्म च, इधर बकरियां रहनियां गियां। ठीक है जी, जिहड़ियां मुर्गियां नेगियां इह बकरियां दी रहिंद खूंद जिवें कदे पट्ठे पट्ठे वगैरह पाउणे हैगे। हाँ जी हाँ जी, जां कोई दाणे विचों खिलर जांदे नेगे। हाँ जी, ओह बगैर मतलब खराक तों। ठीक है जी, ते मुर्गियां जिहड़ियां ओह पली जांदियां गईयां बकरियां दे नाल। हाँ जी हाँ, बकरियां दे नाल मतलब मुर्गियां दा एक बहुत वधिया ऐसा आइटम होंदा। ठीक है, इहदे नाल जुड़िया होया हैगा। ठीक है, ते बकरियां दे नाल ही समझ लै वी इह पलदियां रहिंदियां गईयां। ठीक है जी, इह मुर्गियां तों सानूं आंडे ते मीट मिलदा हैगा। असीं 250 मुर्गी ਇਹ ਫਾਰਮ ਦੇ ਵਿੱਚ ਰੱਖਦੇ ਤੇ ਉਹ ਜੋ ਆਪਦੇ ਪੱਤੇ ਖਾਂਦੀਆਂ ਜਾਂ ਜੋ ਦਾਣਾ ਖਾਂਦੀਆਂ ਉਹਦੇ ਵਿੱਚੋਂ ਹੀ ਮੁਰਗੀਆਂ ਮੁਰਗੇ ਆਪਦਾ ਦਾਣਾ ਚੋ ਕੇ ਆਪਦੇ ਆਪ ਨੂੰ ਪਾ ਦਿੰਦੀਆਂ। ਜੇ ਉਹਨੂੰ ਦੂਰ ਫੀਡ ਪਾਉਣੀ ਹੈ ਉਹ ਤੁਸੀਂ ਪਾਉਣੇ ਹੋ, ਜ਼ਿਆਦਾ ਲੋਡ ਨਹੀਂ ਪੈਂਦੀ ਫੀਡ ਉਹਦੇ ਵਿੱਚ, ਜ਼ਿਆਦਾ ਫੀਡ ਪਾਉਣ ਦੀ ਲੋੜ ਨਹੀਂ ਪੈਂਦੀ। ਠੀਕ ਹੈ ਜੀ, ਇੱਕ ਜਿਹੜੀ ਮਤਲਬ ਬੱਕਰੀਆਂ ਦੀ ਵੇਸਟ ਹੁੰਦੀ ਹੈਗੀ। ਠੀਕ ਹੈ ਜੀ, ਤੇ ਉਹ ਖਾਂਦੀਆਂ ਰਹਿੰਦੀਆਂ। ਹਾਂਜੀ, ਬਾਕੀ ਬੱਕਰੀਆਂ ਦੇ ਕੋਈ ਜੂੰ ਹੈ ਚਿਚੜੀ ਹੈ ਹਾਂਜੀ ਉਹ ਰਹਿਣ ਨਹੀਂ ਦਿੰਦੀਆਂ, ਕੋਈ ਪਿੱਸੂ ਵਗੈਰਾ ਹੈਗਾ। ਠੀਕ ਹੈ ਜੀ, ਉਹ ਵੀ ਨਹੀਂ ਰਹਿਣ ਦਿੰਦੀਆਂ। ਠੀਕ ਹੈ ਜੀ, छोटे बच्चे है जो खाना जो आप हरे पट्टे खाते हैं जो भी दाना खाते हैं जो मुर्गियां मुर्गे आप दाना चोग लेंगे। ठीक है, जो वेस्टिंग होंगी है। ठीक है, ये सूरां दे विच भी तुरियां फिरदियां रहिंदियां जो वेस्ट वगैरह खाने ये भी खराब खाने। ठीक है जी, अच्छा मतलब ये जो अपना है की हिसाब किताब है जी, मान के लो भी सूर जेडी सूरां दी वेस्ट है जी मच्छी दे विच जांदी हैगी। ठीक है जी, जिन्नी दी वेस्ट आ सूरां दी जिहड़ी बकरियां दी मनोर हैगी। हाँ जी, उह असीं इधर खेत दे विच समझ लै वी जिवें बकरी वगैरा पट्ठे बीज उहदे विच पाउंदे जी। मतलब वी ओदां दी बाजारू लिया के यूरिया जां उहदी खाद मतलब ज्यादातर ये जिहड़ा मेरा फार्म है
ਖਿਆਲਾ ਇੰਟੀਗ੍ਰੇਟਡ ਫਿਸ਼ ਫਾਰਮ ਦਾ ਤੇ ਇਹ ਮਤਲਬ ਵੀ ਰਜਿਸਟਰਡ ਹੈਗਾ। ਠੀਕ ਹੈ ਠੀਕ ਹੈ। ਤੇ ਇਹਦੇ ਵਿੱਚ ਮਤਲਬ ਅਸੀਂ ਇੱਕ ਪਾਣੀ ਤੋਂ ਮਤਲਬ ਤਿੰਨ ਥਾਈ ਅਸੀਂ ਕੰਮ ਲੈਂਦੇ ਹਾਂ ਜੀ। ਪਹਿਲਾਂ ਅਸੀਂ ਇਹਨਾਂ ਨੂੰ ਸੂਰਾਂ ਨੂੰ ਨਵਾਉਣੇ ਨੇ। ਹਾਂਜੀ ਸੂਰਾਂ ਨੂੰ ਇੱਧਰ ਕਰੋ ਜੀ। ਸੂਰਾਂ ਨੂੰ ਨਵਾਉਣ ਤੋਂ ਬਾਅਦ ਜਿਹੜਾ ਇਹ ਪਾਣੀ ਹੈਗਾ ਇਹ ਮੱਛੀ ਵਾਲੇ ਤਲਾਬ ਵਿੱਚ ਜਾਂਦਾ ਹੈਗਾ। ਮੱਛੀ ਵਾਲੇ ਤਲਾਬ ਵਾਲਾ ਜਿਹੜਾ ਪਾਣੀ ਆਪਾਂ ਵੇਸਟ ਜਾਂਦਾ ਹੈਗਾ ਉਹ ਅਸੀਂ ਉਹਦੇ ਵਿੱਚ ਕਣਕ ਦੇ ਵਿੱਚ ਅਸੀਂ ਵਰਤਦੇ ਹਾਂ। ਤੇ ਸਾਨੂੰ ਉਹਦੇ ਵਿੱਚ ਜਿਹੜੀ ਫਰਟੀਲਾਈਜ਼ਰ ਹੈਗੀ ਉਹ ਸਾਨੂੰ ਅੱਧੀ ਪਾਉਣੀ ਪੈਂਦੀ ਹੈਗੀ। ਅੱਧੀ ਪਾਉਣੀ ਪੈਂਦੀ ਸਾਨੂੰ ਇਹਦਾ ਫਾਇਦਾ। ਕੁਛ ਟਾਈਮ ਬਾਅਦ ਵੀ ਜਿਹੜਾ ਪਾਣੀ ਮੰਨ ਕੇ ਚੱਲੋ ਵੀ ਆਪਣਾ ਮੱਛੀ ਫਾਰਮ ਦੇ ਵਿੱਚ ਉਹ ਵੀ ਬਾਹਰ ਵੀ ਡਰੇਨ ਕਰਨਾ ਪੈਂਦਾ। ਉਹ ਸਾਨੂੰ ਬਾਹਰੋਂ ਡਰੇਨ ਕਰਨਾ ਪੈਂਦਾ, ਫੁੱਟ ਪਾਣੀ ਮਹੀਨੇ ਕੁ ਬਾਅਦ ਕੱਢਣਾ ਪੈਂਦਾ ਹੈ। ਉਹ ਫਿਰ ਉਹ ਪਾਣੀ ਨਾਲ ਅਸੀਂ ਵੀ ਫਸਲ ਪਾਉਂਦੇ ਹਾਂ। ਫਸਲ ਪਾਉਂਦੇ ਇਹਦੇ ਵਿੱਚ ਜੀ ਆਪਣੀ ਜੋ ਆਪਣਾ ਕਹਿੰਦੇ ਹੁੰਦੇ ਨੇ ਜਿਵੇਂ ਇੱਕ ਮੈਂ ਦੇਖਿਆ ਸੀਗਾ ਉਹਦੇ ਵਿੱਚ ਕਹਿੰਦੇ ਵੀ ਜੋ ਮੁਰਗੀ ਮੈਂ ਫਾਰਮ ਦੇਖਿਆ ਸੀਗਾ ਵੀ ਮੁਰਗੀ ਉਹ ਬਿੱਠ ਕਰਦੀ ਆਪਦੀ ਹੈ ਨਾ ਜੋ ਉਹ ਸਿੱਧੀ ਪਾਣੀ ਦੇ ਵਿੱਚ ਡਿੱਗ ਪੈਂਦੀ ਹੈ ਵੀ ਉਹ ਕਹਿੰਦੇ ਵੀ ਮੱਛੀ ਜਾਂ ਸਹੀ ਨਹੀਂ ਹੁੰਦੀ ਜਾਂ ਇੱਦਾਂ ਖਾ ਕੇ ਵੀ ਖੁਰਾਕ ਵਾਲੀ ਮੱਛੀ ਵਧੀਆ ਹੁੰਦੀ ਹੈ ਇੱਦਾਂ ਪਲਦੀ ਇੱਦਾਂ ਪਲਦੀ ਕੋਈ ਇੱਦਾਂ ਦੀ ਗੱਲਬਾਤ ਨੂੰ ਕੋਈ ਆਪਾਂ ਸੁਝਾਅ ਦੇਣਾ ਚਾਹਾਂਗੇ ਜੀ। ਉਹ ਕੀ ਹੈ ਜਿਹੜੀ ਇਹਦੀ ਸੂਰਾਂ ਦੀ ਵੇਸਟ ਹੈ ਤੇ ਜਾਂਦੀ ਹੈ ਪਾਣੀ ਚ। ਠੀਕ ਹੈ ਜੀ। ਤੇ ਉਧਰ ਬੱਕਰੀਆਂ ਦੀ ਵੇਸਟ ਹੁੰਦੀ ਹੈ ਜਿਹੜੀ ਬੱਕਰੀਆਂ ਦੀ ਵੇਸਟ ਹੈ ਜਿਹੜੀ ਉਹਦੇ ਵਿੱਚ ਕੱਖ ਕੰਡਾ ਵਗੈਰਾ ਜ਼ਿਆਦਾ ਹੁੰਦਾ ਹੈਗਾ। ਹਾਂਜੀ ਉਹ ਅਸੀਂ ਛੱਪੜ ਦੇ ਵਿੱਚ ਨਹੀਂ ਪਾਉਂਦੇ ਹੈਗੇ। ਠੀਕ ਹੈ ਜੀ। ਉਹ ਛੱਪੜ ਚ ਪਾਵਾਂਗੇ ਤਾਂ ਨੁਕਸਾਨ ਹੈ, ਗੈਸਾਂ ਬਣਨਗੀਆਂ, ਹਾਂਜੀ ਛੱਪੜ ਗੰਦਾ ਹੋਊਗਾ। ਠੀਕ ਹੈ ਜੀ। ਤੇ ਇਸ ਕਰਕੇ ਅਸੀਂ ਜਿਹੜੀ ਸੂਰਾਂ ਦੀ ਵੇਸਟ ਆ ਉਹ ਇਹਦੇ ਵਿੱਚ ਪਾਈ ਜੀ। ਠੀਕ ਹੈ ਜੀ। ਤੇ ਮਤਲਬ ਵੀ ਉਹਦਾ ਕੋਈ ਨੁਕਸਾਨ ਨਹੀਂ ਜੀ। ਹਾਂ ਹਾਂ ਸੂਰਾਂ ਦੀ ਵੇਸਟ ਜਿਹੜੀ ਸੂਰਾਂ ਦੀ ਵੇਸਟ ਆ ਉਹ ਇਹਦੇ ਵਿੱਚ ਆਉਂਦੀ ਹੈ। ਠੀਕ ਹੈ ਜੀ। ਇਹ ਮਤਲਬ ਵੀ ਜਿਵੇਂ ਆਪਾਂ ਕਹਿ ਦਈਏ ਕਿ ਉਹ ਤਾਂ ਜਿਵੇਂ ਆਪਾਂ ਕਹਿ ਦਈਏ ਕਿ ਉਹਨਾਂ ਨੇ ਬਿੱਠਾਂ ਕੀਤੀਆਂ ਜਾਂ ਜੋ ਵੇਸਟੇਜ ਹੋ ਗਈ ਉਹ ਸੁੱਕ ਕੇ ਜਦੋਂ ਫੇਰ ਰੂੜੀ ਬਣਦੀ ਹੈ ਵੀ ਉਹਨਾਂ ਟਾਈਮ ਉਹ ਰੂੜੀ ਨਹੀਂ, ਉਹਨਾਂ ਟਾਈਮ ਉਹ ਖਾਦ ਦਾ ਕੰਮ ਕਰਦੀ ਹੈ। ਖਾਦ ਦਾ ਕੰਮ ਕਰਦੀ ਹੈ ਕਿਉਂਕਿ ਉਹਨਾਂ ਨੇ ਖਾਈ ਜਾਣਾ ਤੇ ਆਪਦੀ ਵੇਸਟੇਜ ਕੱਢੀ ਜਾਣੀ। ਹਾਂ ਹਾਂ। ਤੇ ਆਪਾਂ ਹੋਰ ਕੀ ਆਪਾਂ ਦਰਸ਼ਕਾਂ ਨੂੰ ਦੱਸਣਾ ਚਾਹਵਾਂਗੇ ਸਹਾਇਕ ਧੰਦਾ ਅਪਣਾਉਣ ਦੇ ਨਾਲ ਵੀ ਕੀ ਫਾਇਦੇ ਨੇ ਜਾਂ ਕਿੰਨੇ ਤੋਂ ਸ਼ੁਰੂ ਕੀਤਾ ਸੀਗਾ ਜੀ ਆਪਾਂ ਸਟਾਰਟਿੰਗ ਦੇ ਵਿੱਚ ਕੀ ਸੀ? ਇਹ ਮੈਂ ਸੂਰਾਂ ਦਾ 30 ਜਾਨਵਰਾਂ ਤੋਂ ਸਟਾਰਟ ਕੀਤਾ ਸੀਗਾ। ਠੀਕ ਹੈ ਜੀ। ਹੁਣ ਮੇਰੇ ਕੋਲ 80 ਜਾਨਵਰ ਸੂਰਾਂ ਦੇ ਹੈਗੇ। ਠੀਕ ਹੈ ਜੀ। ਤੇ 150 ਬੱਕਰੀ ਹੈਗੀ। 150 ਬੱਕਰੀ? ਹਾਂ, ਪਹਿਲਾਂ ਮੇਰੇ ਕੋਲ ਇਕੱਲਾ ਸੂਰਾਂ ਦੀ ਫਾਰਮ ਸੀਗਾ। ਅੱਛਾ ਜੀ। ਫਿਰ ਜਦੋਂ ਡਿਮਾਂਡ ਵਧੀ ਤੇ ਉਹਦੇ ਨਾਲ ਫਿਰ ਅਸੀਂ ਬੱਕਰੀ ਫਾਰਮ ਕਰ ਲਿਆ ਉਹਦੇ ਨਾਲ। ਹਾਂਜੀ। ਬੱਕਰੀ ਦੇ ਨਾਲ ਬਟੇਰ ਫਾਰਮ ਦਿੱਤੇ, ਇਹਦੇ ਵਿੱਚ ਦੇਸੀ ਮੁਰਗੀ। ਠੀਕ ਹੈ ਜੀ। ਇਹ ਸਾਡੇ ਕੋਲੇ 5 ਚੀਜ਼ਾਂ ਨੇਗੀਆਂ। ਹਾਂਜੀ। ਬੱਕਰੀਆਂ ਹੋ ਗਈਆਂ, ਸੂਰ ਹੋ ਗਏ। ਹਾਂਜੀ। ਤੇ ਮੁਰਗੇ ਹੋ ਗਏ। ਠੀਕ ਹੈ ਜੀ। ਤੇ ਮੱਛੀ ਹੋ ਗਈ। ਠੀਕ ਹੈ ਜੀ। ਤੇ ਆਪਣਾ ਇਹ ਬਟੇਰ ਹੋ ਗਏ। ਠੀਕ ਹੈ ਜੀ। ਅਸੀਂ 3000 ਬਟੇਰ ਦਾ ਫਾਰਮ ਬਣਾਇਆ ਹੋਇਆ। ਠੀਕ ਹੈ ਜੀ। ਉਹ ਵੀ ਇੱਥੇ ਆਪਣੇ? ਹਾਂ, ਇਸੇ ਦੇ ਵਿੱਚ ਹੀ ਹੈ ਉਹ ਬਟੇਰ ਫਾਰਮ। ਠੀਕ ਹੈ ਜੀ। ਤੇ ਇੱਕ ਨਾਲ ਜਿਹੜਾ ਆਪਾਂ ਮੱਛੀ ਫਾਰਮ ਦਾ ਤੁਰਿਆ ਜਦੋਂ ਸਟਾਰਟਿੰਗ ਕਿੰਨੇ ਤੋਂ ਕੀਤੀ ਹੋਈ ਹੈ ਜੀ ਆਪਾਂ ਇਹ? ਇਹ 30 ਜਾਨਵਰਾਂ ਤੋਂ ਸਟਾਰਟ ਕੀਤਾ ਸੀ। ਮੰਨ ਲਓ ਵੀ ਕਿੰਨੇ ਸਾਲ ਹੋ ਗਏ ਜੀ ਸਟਾਰਟਿੰਗ ਕੀਤੇ? ਇਹ ਮੈਂ 2007 ਦੇ ਵਿੱਚ ਸ਼ੁਰੂ ਕੀਤਾ ਸੀਗਾ। 2007 ਚ? 2007 ਦੇ ਵਿੱਚ। ਮੱਛੀ ਫਾਰਮ ਵੀ ਨਾਲ ਹੀ ਸੀ 2007? ਮੱਛੀ ਫਾਰਮ ਹੈ ਜਿਹੜਾ ਇਹ ਹੈਗਾਗਾ 89 ਤੋਂ ਚੱਲ ਰਿਹਾ। 89 ਤੋਂ ਜੀ। ਠੀਕ ਹੈ। ਉਦੋਂ ਮੰਨ ਕੇ ਚੱਲੋ ਵੀ ਉਹਨਾਂ ਨੂੰ ਜੋ ਖੁਰਾਕ ਪਾਉਂਦੇ ਸੀ ਉਹ ਮੁੱਲ ਦੀ ਲੈ ਕੇ ਪਾਉਂਦੇ। ਹਾਂ, ਮੁੱਲ ਦੀ ਲੈ ਕੇ ਪਾਉਂਦੇ ਸੀ। ਉਦੋਂ ਇੰਨਾ ਬੈਨੀਫਿਟ ਨਹੀਂ ਸੀ। ਉਹਨਾਂ ਬੈਨੀਫਿਟ ਨਹੀਂ ਸੀਗਾ। ਹੁਣ ਸੂਰਾਂ ਦੀ ਵੇਸਟ ਜਾਣ ਨਾਲ ਮਤਲਬ ਵੀ ਜਿਹੜੀ ਮੱਛੀ ਦੀ ਪ੍ਰੋਡਕਸ਼ਨ ਦੇ ਵਿੱਚ 25% ਵਾਧਾ ਹੋ ਗਿਆ। ਠੀਕ ਹੈ ਜੀ। ਮੈਂ ਇਹਦੇ ਵਿੱਚੋਂ ਸਮਝ ਲਾ ਵੀ 10 ਟਨ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਮੱਛੀ ਪੈਦਾ ਕਰਦਾ ਹਾਂ ਛੱਪੜ ਦੇ ਵਿੱਚ। ਠੀਕ ਹੈ ਠੀਕ ਹੈ। ਇਹ ਮੇਰਾ 5 ਏਕੜ ਦਾ ਛੱਪੜਾ ਹੈ। ਠੀਕ ਹੈ ਜੀ। ਇਹਦੇ ਵਿੱਚੋਂ 200 ਕੁਇੰਟਲ ਮੱਛੀ ਪੈਦਾ ਹੁੰਦੀ ਹੈ। ਠੀਕ ਹੈ ਜੀ। 200 ਕੁਇੰਟਲ ਆਪਾਂ ਕਿੰਨੇ ਟਾਈਮ ਦੀ ਪੈਦਾ ਕਰਦੇ? ਉਹ 1 ਸਾਲ ਦੀ ਐਸਟੀਮੇਟ ਹੁੰਦਾ ਜੀ। ਠੀਕ ਹੈ ਜੀ। ਆਈਡੀਆ ਮੰਨ ਕੇ ਲਓ ਸਾਲ ਦੀ ਆਪਾਂ ਨੇ ਇਕੱਲੀ ਮੱਛੀ ਦੀ ਕਿੰਨੀ ਆਮਦਨ ਚਲੀ ਜਾਂਦੀ ਹੈ ਜੀ? ਇਹ 20 ਲੱਖ ਦੇ ਲਗਭਗ ਚੱਲੀ ਜਾਂਦੀ ਹੈ ਖਰਚਾ ਕੱਢ ਕੇ। ਠੀਕ ਹੈ ਜੀ। ਮੇਰੇ ਕੋਲੇ 3 ਕੁ ਲੇਬਰ ਦੇ ਬੰਦੇ ਹੈਗੇ। ਹਾਂਜੀ। ਜਿਨ੍ਹਾਂ ਨੂੰ ਮੈਂ ਰੁਜ਼ਗਾਰ ਦਿੱਤਾ ਹੋਇਆਗਾ। ਠੀਕ ਹੈ ਜੀ। ਤੇ 2 ਮੇਰੇ ਲੜਕੇ ਨੇਗੇ ਨਾਲ। ਠੀਕ ਹੈ। ਉਹ ਵੀ ਮੇਰੇ ਨਾਲ ਹੱਥ ਵਟਾਉਂਦੇ ਨੇਗੇ। ਠੀਕ ਹੈ। ਕੰਮ ਕਰਦੇ ਹੈਗੇ। ਤੇ ਜੇ ਅੱਜ ਦੇ ਦੌਰ ਦੇ ਵਿੱਚ ਜਿਵੇਂ ਦੇਖਿਆ ਜਾਵੇ ਵੀ ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਜਾਂ ਸੂਰ ਦਾ ਜਾਂ ਮੰਨ ਕੇ ਲਓ ਬੱਕਰੀਆਂ ਦਾ, ਉਹ ਵੀ ਕਿੰਨੇ ਕੁ ਜਾਨਵਰਾਂ ਤੋਂ ਸ਼ੁਰੂ ਕਰ ਸਕਦੇ? ਉਹ ਜਿਵੇਂ ਸੂਰਾਂ ਦਾ 10 ਜਾਨਵਰਾਂ ਤੋਂ ਸ਼ੁਰੂ ਕਰ ਲਏ ਛੋਟੇ ਪੱਧਰ ਤੋਂ। ਠੀਕ ਹੈ ਜੀ। ਤੇ ਉਹ ਮਤਲਬ ਵੀ ਕਰੇ ਉਹ ਮੱਛੀ ਦੇ ਨਾਲ? ਮੱਛੀ ਦੇ ਨਾਲ। ਹਾਂ ਠੀਕ। ਉਹ ਤਾਂ ਫਾਇਦਾ ਹੈਗਾ ਮਤਲਬ ਜੇ ਮੱਛੀ ਦੇ ਨਾਲ ਆਪਾਂ ਸੂਰਾਂ ਨੂੰ ਕਰਾਂਗੇ। ਠੀਕ ਹੈ ਜੀ। ਤੇ ਜੇ ਜਿਹੜੀਆਂ ਹੁਣ ਮੁਰਗੀਆਂ ਹੀ ਆ ਉਹ ਬੱਕਰੀਆਂ ਦੇ ਨਾਲ ਸੰਬੰਧਿਤ ਨਹੀਂ ਆ। ਠੀਕ ਹੈ ਠੀਕ ਹੈ। ਮਤਲਬ ਵੀ ਇਹ ਉਹਨਾਂ ਦੇ ਨਾਲ ਦੋਨਾਂ ਨੂੰ ਰਲ ਕੇ ਚੱਲਣ ਦਾ ਇਹ ਫਾਇਦਾ ਹੈ ਵੀ ਇੱਕ ਚੀਜ਼ ਹੈ ਜੋ ਉਹਨਾਂ ਦੀ ਵੇਸਟੇਜ ਨਾਲ ਮੁਫਤ ਫ੍ਰੀ ਪਲੀ ਜਾਂਦੀ ਹੈ, ਖਰਚਾ ਨਹੀਂ ਪੈਂਦਾ। ਜੇ ਇੱਕ ਦਾ ਖਰਚਾ ਨਿਕਲੀ ਜਾਂਦਾ ਤੇ ਇੱਕ ਦੇ ਵਿੱਚੋਂ ਆਮਦਨ ਹੋ ਜਾਂਦੀ ਹੈ ਇੱਕ ਨਾਲ। ਠੀਕ ਹੈ ਜੀ। ਤੇ ਹੋਰ ਆਪਣੇ ਦਰਸ਼ਕਾਂ ਨੂੰ ਆਪਾਂ ਕੋਈ ਸੁਝਾਅ ਦੇਣਾ ਚਾਹਾਂਗੇ ਜੀ ਕੋਈ ਸਹਾਇਕ ਧੰਦਾ ਦੇ ਨਾਲ ਜੀ? ਉਧਰ ਤੁਹਾਨੂੰ ਬੱਕਰੀਆਂ ਦਿਖਾ। ਹਾਂਜੀ।
गोभी है जी असं सूरों नूं पाउणे हैगे वधिया फ्रैश गोभी पाउणे हैगे ठीक है जी ते मतलब गंदा माल नहीं पाउणे हैगे इह मन कोल सूर होर अपनी की फीड लैंदे जी ਇਹ ਜਿਵੇਂ ਹੁਣ ਗੋਭੀ ਹੈਗਾ ਹਾਂਜੀ ਰਾਈਸ ਬੋਲਸ ਆ ਮੱਕੀ ਹੈਗੇ ਠੀਕ ਹੈ ਜੀ ਤੇ ਮੂੰਗਫਲੀ ਦੀ ਖਲ ਹਾਂਜੀ ਤੇ ਡੀਓਸੀ ਵਗੈਰਾ ਇਹਨਾਂ ਨੂੰ ਪਾਉਣੇ ਆ ਠੀਕ ਹੈ ਠੀਕ ਹੈ ਇਹ ਇਹਨਾਂ ਦੀ ਖੁਰਾਕ ਹੈ ਠੀਕ ਹੈ ਇੱਕ ਜਿਹੜੇ ਆਪਾਂ ਇੱਕ ਹੋਰ ਸਵਾਲ ਆਪਣਾ ਜਿਹੜਾ ਵੀ ਇਹ ਸੂਰ ਹੈ ਜਿਵੇਂ ਮੰਨ ਕੇ ਚਲੋ ਬੱਕਰੀਆਂ ਦੇ ਤਾਂ ਆਪਣੇ ਪਤਾ ਹੈ ਵੀ ਇੱਥੇ ਹੈਗੇ ਆ ਜਿਹੜੇ ਚਿਕਨ ਕਾਰਨਰ ਵਾਲੇ ਆ ਜਾਂ ਜੋ ਵੀ ਆ ਨਾ ਉਹ ਲੈ ਜਾਂਦੇ ਇੱਥੇ ਸੂਰ ਦਾ ਆਪਣੇ ਕਿਹੜੇ ਇਲਾਕੇ ਦੇ ਵਿੱਚ ਜਾਂ ਆਪਣੇ ਇੱਥੇ ਕਿੱਥੇ ਜ਼ਿਆਦਾ ਡਿਮਾਂਡ ਹੈ ਜਿਹੜੀ ਇਹਦੀ ਮਾਰਕੀਟ ਹੈ ਨਾ ਅਸੀਂ ਮੀਟ ਪ੍ਰੋਡਕਟ ਬਣਾ ਕੇ ਵੇਚਦੇ ਹਾਂ ਜੀ ਸਿੱਧਾ ਨਹੀਂ ਵੇਚਦੇ ਅੱਛਾ ਸਿੱਧਾ ਨਹੀਂ ਵੇਚਦੇ ਸਿੱਧਾ ਨਹੀਂ ਵੇਚਦੇ ਅਸੀਂ ਮੀਟ ਪ੍ਰੋਡਕਟ ਬਣਾ ਕੇ ਵੇਚਦੇ ਠੀਕ ਹੈ ਠੀਕ ਹੈ ਕਿਉਂ ਮੀਟ ਪ੍ਰੋਡਕਟ ਬਣਾਉਣ ਨਾਲ ਸਾਨੂੰ ਹੋਰ ਜ਼ਿਆਦਾ ਆਮਦਨ ਹੁੰਦੀ ਹੈ ਠੀਕ ਹੈ ਠੀਕ ਹੈ ਤੇ ਸਪਲਾਈ ਆਪ ਕਰਦੇ ਹਾਂ ਜਿੱਥੋਂ ਦਾ ਵੀ ਆਰਡਰ ਆਉਂਦਾ ਹੈ ਜ਼ਿਆਦਾਤਰ ਆਪਣੇ ਆਪਣੇ ਏਰੀਆ ਚੱਲ ਰਿਹਾ ਜੀ ਜਾਂ ਹੋਰ ਕਿਸੇ ਸ਼ਹਿਰ ਦੇ ਵਿੱਚ ਚੱਲ ਰਿਹਾ ਜੀ ਇਹਦੀ अपने एरिए चल रहा जिम्मे मानसा डिस्ट्रिक हो गया बठिंडा हो गया पटियाला हो गया बरनला बकरिया मतलब मुर्गिया बिच ही फिर मुर्गिया भी बिच रही जो वेस्ट है खा जन है जिहड़ी मैं ट्रेनिंग करी है इत्थों पहला मानसा तो करी फिर लुधियाने तो करी लुधियाने तो मीट प्रोडक्ट की ट्रेनिंग करी अच्छा जी। फिर असि उड़ीसा भुवनेश्वर दे विचों ट्रेनिंग करी है ते उस तो बाद असि कोलकाता भी जाके आए उत्थे भी ट्रेनिंग करके आए उत्थे मीट प्रोडक्ट की मच्छी दे प्रोडक्ट की ट्रेनिंग करी है फिर कचीन केरला दे विच साडा टूर गया सीगा अच्छा जी ते उत्थे ट्रेनिंग करी है मतलब मैं 10-12 जगह तो ट्रेनिंग करी है किसान वीरां नूं इही संदेश देना चाहुंदा गा ਵੀ ਉਹ ਸਹਾਇਕ ਧੰਦੇ ਦੇ ਨਾਲ ਜੁੜਨ ਉਹ ਹਾਂਜੀ ਤਾਂ ਕਿ ਮਤਲਬ ਵੀ ਇਕੱਲੀ ਖੇਤੀ ਨਾਲ ਤਾਂ ਕੋਈ ਇੰਨੀ ਆਮਦਨ ਜ਼ਿਆਦਾ ਹੁੰਦੀ ਨਹੀਂ ਹੈਗੀ ਇਕੱਲੀ ਖੇਤੀਬਾੜੀ ਤੇ ਨਾ ਰਹਿਣ ਜਿਵੇਂ ਹੁਣ ਦੇਖਿਆ ਆਪਣੇ ਮਾਹੌਲ ਬਹੁਤ ਖਰਾਬ ਹੋਇਆ ਮੌਸਮ ਬਹੁਤ ਖਰਾਬ ਰਿਹਾ 3-4 ਦਿਨ ਇੱਧਰ ਬਠਿੰਡਾ ਏਰੀਆ ਤਾਂ ਬਹੁਤ ਜ਼ਿਆਦਾ ਮੀਂਹ ਨਾਲ ਪ੍ਰਭਾਵਿਤ ਹੋਇਆ ਇਹ ਕੁਦਰਤ ਦੇ ਉੱਤੇ ਨਿਰਭਰ ਹੈ ਨਾ ਖੇਤੀ ਦਾ ਹਾਂਜੀ ਇਕੱਲੀ ਕੁਦਰਤ ਤੇ ਖੇਤੀਬਾੜੀ ਤੇ ਨਿਰਭਰ ਨਹੀਂ ਰਹਿਣਾ ਚਾਹੀਦਾ मच्छी पालन दे विच की है मतलब 2.5 एकड़ फार्म दे उत्ते समझ लो 11 लाख रुपया समझ लो लोन दिंदी है सरकार ओहदे विच 50% जिहड़ी हैगी सबसिडी हैगी 50% सबसिडी ओहदे विच ਤੇ ਜਿਵੇਂ ਮੱਛੀ ਦਾ ਪੂੰਗ ਹੈ ਉਹਦੇ ਤੇ ਸਬਸਿਡੀ ਹੈਗੀ ਮੱਛੀ ਦੀ ਖੁਰਾਕ ਤੇ ਸਬਸਿਡੀ ਹੈਗੀ ਠੀਕ ਹੈ ਜੀ ਤੇ ਹੋਰ ਮੱਛੀ ਦੇ ਸਮਝ ਲੈ ਵੀ ਜਿਹੜਾ ਪਟਾਈ ਵਗੈਰਾ ਕਰਦੇ ਆ ਹਾਂਜੀ ਛੱਪੜ ਦੀ ਉਹਦੇ ਵਿੱਚ ਵੀ ਸਾਨੂੰ ਸਬਸਿਡੀ ਠੀਕ ਹੈ ਹੁਣ ਗਵਰਨਮੈਂਟ ਤੋਂ ਵੱਲੋਂ ਤਾਂ ਵਧੀਆ ਹੁਣ ਮਤਲਬ ਸਹਾਇਤਾ ਦਿੱਤੀ ਜਾਂਦੀ ਹੈਗੀ ਠੀਕ ਹੈ ਜੀ ਇੱਕ ਜਿਹੜਾ ਆਪਣਾ ਵਿੱਚ ਪੂੰਗ ਆਪਾਂ ਛੱਡਦੇ ਆ ਜਦੋਂ ਸਟਾਰਟਿੰਗ ਦੇ ਵਿੱਚ ਸਟਾਰਟਿੰਗ ਕਰਨ ਵੇਲੇ ਪੂੰਗ ਨੂੰ ਤੇ ਆਪਾਂ ਨੂੰ ਸਬਸਿਡੀ ਦਿੰਦੇ ਆ ਕਿ ਬਾਅਦ ਚ ਵੀ ਜਦੋਂ ਆਪਾਂ ਇੱਕ ਵਾਰੀ ਜਦੋਂ ਆਪਾਂ ਸ਼ੁਰੂ ਕਰਨਾ ਫਾਰਮ ਉਹਦੇ ਦਿੰਦੇ ਨੇਗੇ ਫਿਰ ਤਾਂ ਦੁਬਾਰਾ ਠੀਕ ਹੈ ਜੀ ਫਾਰਮ ਚਲਾਉਣ ਵਾਸਤੇ ਦਿੰਦੇ ਨੇਗੇ ਉਹ ਠੀਕ ਹੈ ਜੀ ਉਸ ਤੋਂ ਬਾਅਦ ਆਪ ਉਸ ਤੋਂ ਬਾਅਦ ਫਿਰ ਆਪਦੀ ਆਪਾਂ ਲੈਣੀ ਪੈਂਦੀ ਹੈ ਫਿਰ ਠੀਕ ਹੈ ਜੀ ਠੀਕ ਹੈ ਤੇ ਇੱਕ ਜੋ ਆਪਾਂ ਮੱਛੀ ਦੀ ਮਾਰਕੀਟਿੰਗ ਕਰਦੇ ਆ ਆਪਾਂ ਉਹ ਕਿੱਥੇ ਸਪਲਾਈ ਕਰਦੇ ਆ ਉਸ ਜਿਹੜੇ ਜਿਹੜੇ ਗਾਹਕ ਨੇ ਸਾਡੇ ਕੋਲੇ ਪਾਰਟੀਆਂ ਆਉਂਦੀਆਂ ਗਈਆਂ ਉਹਨਾਂ ਨੂੰ ਮੱਛੀ ਦਾ ਪੇਟ ਦੱਸ ਕੇ ਉਹਨਾਂ ਨਾਲ ਸੌਦਾ ਤੈਅ ਕਰ ਲੈਣੇ ਗਏ ਹਾਂਜੀ ਵੀ ਜੇ ਮੰਨ ਲਓ ਵੀ 1/2 ਕਿਲੋ ਦੀ ਮੱਛੀ ਹੈਗੀ ਤਾਂ 100-110 ਰੁਪਏ ਕਿਲੋ ਹਾਂਜੀ ਤੇ ਜੇ ਕਿਲੋ ਤੱਕ ਟੱਪ ਗਈ ਮੱਛੀ ਜਾਂ ਕਿਲੋ ਦੀ ਹੈਗੀ ਹਾਂਜੀ ਉਹ 120-130 ਤੱਕ ਮਤਲਬ ਵੀ ਜਿੱਡੀ ਵੱਡੀ ਹੋਈ ਜਾਊਗੀ ਮੱਛੀ ਉਹਦਾ ਰੇਟ ਵਧੀ ਜਾਂਦਾ ਠੀਕ ਹੈ ਜੀ ਤੇ ਚਲੋ ਬਹੁਤ ਵਧੀਆ ਜੀ ਹੈ ਨਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਇੱਕ ਸਾਰਿਆਂ ਨੂੰ ਇੱਕ ਬਹੁਤ ਵਧੀਆ ਮੈਸੇਜ ਮਿਲਿਆ ਹੈ ਨਾ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਸਾਰਿਆਂ ਨੂੰ ਅਪਣਾਉਣਾ ਚਾਹੀਦਾ ਇਕੱਲੀ ਕੁਦਰਤ ਤੇ ਆਪਾਂ ਨੂੰ ਨਿਰਭਰ ਨਹੀਂ ਰਹਿਣਾ ਚਾਹੀਦਾ ਹੈ ਨਾ ਖੇਤੀਬਾੜੀ ਹੈ ਜੋ ਇੱਕ
ਕੁਦਰਤੀ ਧੰਦਾ ਹੈ ਨਾ, ਜੋ ਇਹ ਕਿਸਮਤ ਹੈ ਇਹਦਾ ਕੋਈ ਪਤਾ ਨਹੀਂ ਕੁਦਰਤ ਨੇ ਕੀ ਕਰਨਾ ਹੈ, ਅਤੇ ਇਸ ਲਈ ਨਾਲ ਇੱਕ ਸਹਾਇਕ ਧੰਦਾ ਸਾਈਡ ਬਿਜ਼ਨਸ ਆਪਣਾ ਹੋਣਾ ਚਾਹੀਦਾ ਹੈ, ਜਿਸ ਦੇ ਨਾਲ ਆਪਾਂ ਨੂੰ ਕੱਲ੍ਹ ਨੂੰ ਆਉਣ ਵਾਲੇ ਕੁਦਰਤ ਦੀ ਮਾਰ ਦੀ ਚਪੇਟ ਦੇ ਵਿੱਚ ਨਾ ਆਈਏ ਅਤੇ ਇਹਦੇ ਤੋਂ ਆਪਣਾ ਰੁਜ਼ਗਾਰ ਚੱਲਦਾ ਰਹੇ। ਅਤੇ ਜਲਦੀ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਯੂਟਿਊਬ ਚੈਨਲ ਟ੍ਰੈਂਡਿੰਗ ਪੇਂਡੂ 'ਤੇ। ਤੁਹਾਡਾ ਸਭ ਦਾ ਸਵਾਗਤ ਹੈ, ਸਬਸਕ੍ਰਾਈਬ ਕਰ ਦਿਓ ਚੈਨਲ, ਸ਼ੇਅਰ ਕਰ ਦਿਓ, ਧੰਨਵਾਦ। ਇਹ ਜਿਹੜਾ ਫੁਹਾਰਾ ਚੱਲਦਾ ਹੈਗਾ, ਇੱਕ ਤਾਂ ਇਹਦੇ ਵਿੱਚ ਮੋਟਰ ਦਾ ਪਾਣੀ ਪਾਉਣਾ ਐਡ ਕਰਦੇ ਹਾਂ, ਇਹਦੇ ਨਾਲ ਵੀ ਫੁਹਾਰੇ ਨਾਲ ਆਕਸੀਜਨ ਪੈਦਾ ਹੁੰਦੀ ਹੈ। ਅਤੇ ਇਹਦੇ ਵਿੱਚ ਏਰੀਏਟਰ ਵੀ ਲੱਗੇ ਹੋਏ ਨੇਗੇ, ਮਤਲਬ ਚੱਪੜ ਦੇ ਵਿੱਚ 4 ਏਰੀਏਟਰ ਲੱਗੇ ਹੋਏ ਨੇਗੇ। ਇਹ ਆਕਸੀਜਨ ਨੂੰ ਵਧਾਉਣ ਵਾਸਤੇ ਸਾਰੇ ਵੀ ਏਰੀਏਟਰਾਂ ਦੀ ਲੋੜ ਪੈਂਦੀ ਹੈ। ਅਤੇ ਜੇ ਮਤਲਬ ਮੱਛੀ ਨੂੰ ਖੁਰਾਕ 'ਤੇ ਆਕਸੀਜਨ ਦੀ ਜ਼ਿਆਦਾ ਲੋੜ ਪੈਂਦੀ ਹੈ, ਆਪਾਂ ਉੱਨੀ ਵੱਧ ਮੱਛੀ ਪਾ ਲਵਾਂਗੇ ਜਿੰਨੀ ਆਪਾਂ ਦੇ ਵਿੱਚ ਛੱਪੜ ਦੇ ਵਿੱਚ ਆਕਸੀਜਨ, ਕਿਉਂਕਿ ਜਿਹੜੀ ਮੱਛੀ ਹੈ ਇਹ ਪਾਣੀ ਦੇ ਵਿੱਚੋਂ ਹੀ ਸਾਹ ਲੈਂਦੀ ਹੈਗੀ।